BC ਵਿੱਚ ਕੋਵਿਡ-19 ਮਹਾਮਾਰੀ ਭਾਵੇਂ ਪੂਰੇ ਜ਼ੋਰ ਤੇ ਹੈ, ਪਰ ਇਸ ਦੇ ਬਾਵਜੂਦ ਮਹਾਮਾਰੀ ਪਾਬੰਦੀਆਂ ਕਾਰਨ ਬੰਦ ਕੀਤੇ ਹੋਏ ਜਿਮ ਇਸ ਹਫ਼ਤੇ ਤੋਂ ਸੀਮਿਤ ਇਕੱਠ ਨਾਲ ਖੋਲੇ ਜਾ ਰਹੇ ਹਨ। ਪਰ ਦੂਜੇ ਪਾਸੇ ਬੈਂਕੁਏਟ ਹਾਲ ਅਤੇ ਬਾਰਾਂ ਆਦਿ ਤੇ ਲਗਾਈਆਂ ਪਾਬੰਦੀਆਂ ਅਜੇ ਜਾਰੀ ਰਹਿਣਗੀਆਂ। ਜਿਮ ਖੁੱਲ੍ਹਣ ਦੇ ਐਲਾਨ ਨਾਲ ਫਿਟਨੈਸ ਇੰਡਸਟਰੀ ਨੇ ਕੁਝ ਸੁੱਖ ਦਾ ਸਾਹ ਲਿਆ ਹੈ। Extending the current restrictions on events and gatherings through to February 16th, at which point we will reassess the need once again to keep any or all of these measures in place. So this will apply to the closures that we have right now in bars and nightclubs, limitations that we have in restaurants to make sure that we're minimizing the risk of transmission in those settings, and the capacity limits, the 50% capacity limits in theatres and stadiums, etc. In effect, with the restart of gyms starting on January 20th, and that will include individual and group fitness, being able to resume at fitness centres and gyms across the province. Proof of vaccine will continue, of course, to be required at all locations. And we have limits that include a minimum of 7 meters square for every individual for exercise, and that's about a 2.5 by 2.5 meters. ਜਿੰਨੇ ਵੀ ਸਾਡੇ ਮੈਂਬਰ ਸੀ ਬਹੁਤ ਦੁਖੀ ਸਨ, ਕਿਉਂਕਿ ਮੈਂਟਲ ਸਟ੍ਰੈਸ ਬਹੁਤ ਹੋ ਗਿਆ ਸੀ। ਮੈਂਟਲ ਹੈਲਥ ਜਿਹੜੀ ਮਾਨਸਿਕ ਅਵਸਥਾ ਲੋਕਾਂ ਦੀ ਬਹੁਤ ਬੁਰੀ ਹੋ ਗਈ ਸੀ, ਕਿਉਂਕਿ ਟ੍ਰੇਨਿੰਗ ਨਾ ਕਿ ਸਿਰਫ ਫਿਟਨੈਸ ਲਈ, ਹੈਲਥ ਲਈ ਹੁੰਦੀ ਹੈ ਫਿਜ਼ੀਕਲ, ਇਹ ਆਪਣੀ ਮੈਂਟਲ ਹੈਲਥ ਲਈ ਵੀ ਹੁੰਦੀ ਹੈ। ਅਤੇ ਕਿਉਂਕਿ ਕੋਈ ਟ੍ਰੇਨਿੰਗ ਨਹੀਂ ਕਰ ਸਕਿਆ, ਬਹੁਤ ਦੁਖੀ ਸਨ ਲੋਕੀ। ਸੋ ਹੁਣ ਫਾਈਨਲੀ ਜਦੋਂ ਇਹ ਖੁਸ਼ੀ ਦੀ ਖਬਰ ਆਈ ਹੈ, ਅਸੀਂ ਸਾਰੇ ਖੁਸ਼ ਹਾਂ, ਸਾਡਾ ਸਟਾਫ ਵੀ ਖੁਸ਼ ਹੈ ਅਤੇ ਮੈਂਬਰਸ ਵੀ ਬਹੁਤ ਖੁਸ਼ ਹਨ ਕਿ ਅਸੀਂ ਫਾਈਨਲੀ ਦੁਬਾਰਾ ਜਿਮ ਆ ਸਕਦੇ ਹਾਂ। ਅਤੇ ਸਾਡੇ ਜਿੰਨੇ ਵੀ ਸਟਾਫ ਮੈਂਬਰਸ ਹੈ, ਜਿੰਨੇ ਵੀ ਟ੍ਰੇਨਰਸ ਨੇ, ਇਹ ਵਾਪਸ ਆ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ। ਛੋਟੀ ਜਿਹੀ ਗ੍ਰਾਂਟ ਦਿੱਤੀ ਸੀ ਕਿ $5,000 $5,000 ਦਿੱਤਾ, ਜਿਹਦੇ ਇੰਪਲੋਈਜ਼ 99 ਤੋਂ ਘੱਟ ਹੋਣ, 100 ਤੋਂ ਉੱਤੇ ਉਹਨਾਂ ਨੂੰ 10 ਜ਼ਿਆਦਾ ਸਪੋਰਟ ਮਿਲਦੀ ਹੈ। ਅਤੇ ਦੂਜੀ ਗੱਲ, ਜਿੰਨਾ ਰੈਂਟ ਹੁੰਦਾ, ਰੈਂਟ ਤੋਂ ਅਬਾਊਟ ਰੈਵਨਿਊ ਲਾਸ 'ਤੇ ਹੁੰਦਾ, ਕਿਉਂਕਿ ਇਸ ਮਹੀਨੇ ਸਾਡੀ ਪੂਰੀ ਰੈਵਨਿਊ ਜਿਹੜੀ ਆਮਦਨ ਘੱਟ ਹੋ ਗਈ ਸੀਗੀ, ਅਤੇ ਹੁਣ ਉਸ ਕਰਕੇ ਸਾਡਾ ਜਿਹੜਾ ਰੈਂਟ ਸਪੋਰਟ ਮਿਲਣੀ ਹੈ ਕਿਰਾਏ ਦੀ, ਉਹ ਸਾਨੂੰ 70 ਤੋਂ 75% ਦੇ ਵਿੱਚ ਮਿਲ ਜਾਏਗੀ। ਸੋ ਉਹਦੇ ਕਰਕੇ ਵੀ ਹੁਣ ਸਾਡਾ ਜਿਮ ਸਭ ਤੋਂ ਵੱਡਾ ਜਿਮ ਹੈ, ਇਸ ਕਰਕੇ ਸਾਡੇ ਖਰਚੇ ਵੀ ਬਹੁਤ ਜ਼ਿਆਦਾ ਨੇ। ਸਾਡਾ ਕਿਰਾਇਆ 50,000 ਤੋਂ ਉੱਤੇ ਹੋ ਜਾਂਦਾ ਮਹੀਨੇ ਦਾ। ਸੋ ਇਸ ਕਰਕੇ ਸਾਡਾ ਸਪੋਰਟ ਦੇ ਨਾਲ ਵੀ ਫਿਰ ਵੀ ਸਾਨੂੰ 15 ਤੋਂ 20,000 ਦਾ ਘਾਟਾ ਪੈ ਜਾਂਦਾ ਜਦੋਂ ਜਿਮ ਬੰਦ ਹੁੰਦਾ। The demographic that we know that are going to gyms on a regular basis, we were seeing a lot of transmission in that age group in December. When we needed to look at what restrictions needed to make a difference. And so when somebody is exercising vigorously, you expel more droplets. We know that that's a higher risk activity, particularly if it's indoors, particularly if there's limited space. And we know that we had been at a really good point where we were allowed, we relaxed the amount of space that was needed for each individual in gyms. So we had to adjust because the virus changed. Dance class ਨੇ ਉਹਨਾਂ ਬਾਰੇ ਇਹਨਾਂ ਨੇ ਹਾਲੇ ਕੋਈ ਵੀ ਮੇਰੇ ਖਿਆਲ ਤੋਂ ਕਲੀਅਰ ਨਹੀਂ ਕੀਤਾ। ਸੋ ਜਿਹੜਾ ਇਹਨਾਂ ਨੇ ਜਿਮਸ ਦਾ ਤਾਂ ਕਹਿ ਦਿੱਤਾ ਕਿ ਓਪਨ ਆ। ਸੋ ਹੋਪਫੁਲੀ ਜਿਹੜੀ ਅਪਡੇਟ ਪਾਉਣਗੇ ਫਰੇਜ਼ਰ ਹਾਲ ਦੀ ਵੈਬਸਾਈਟ ਦੇ ਉੱਤੇ, ਉਹਦੇ ਤਾਂ ਸ਼ਾਇਦ ਮੈਂਸ਼ਨ ਕਰ ਦੇਣਗੇ ਕਿ ਜਿਹੜੀ ਅਡਲਟ ਡਾਂਸ ਕਲਾਸਾਂ ਨੇ ਉਹ ਚੱਲ ਸਕਦੀਆਂ ਨੇ, ਕਿਉਂਕਿ ਬੱਚਿਆਂ ਨੂੰ ਤਾਂ ਅਸੀਂ ਟੀਚ ਕਰ ਸਕਦੇ ਹਾਂ, ਪਰ ਜਿਹੜੀ ਅਡਲਟ ਸਾਡੀਆਂ ਕਲਾਸਾਂ ਚੱਲਦੀਆਂ ਸੀਗੀਆਂ ਐਵਰੀ ਡੇ, ਉਹ ਸਾਡੀਆਂ ਸਾਰੀਆਂ ਬੰਦ ਨੇ। ਜਿਹੜੀ ਇਕੱਲੀ ਸਾਡੀ ਅਕੈਡਮੀ ਆ, ਜਿਹੜਾ ਸਾਡਾ ਆਪਣਾ ਬਿਜ਼ਨਸ ਆ, ਉਹ $2-2.5 ਲੱਖ ਤੋਂ ਵੱਧ ਸਫ਼ਰ ਕਰ ਚੁੱਕਾ ਆ ਇਹਨਾਂ ਲੋਕਡਾਊਨਾਂ ਦੇ ਵਿੱਚ। ਅਤੇ ਜਿਹੜਾ ਹੁਣ ਦਾ ਇੰਪੈਕਟ ਹੈ ਅਡਲਟ ਡਾਂਸ ਕਲਾਸਾਂ ਦਾ, ਅਸੀਂ ਉਹ ਸਾਰਾ ਰੈਵਨਿਊ ਲੂਜ਼ ਕਰਦੇ ਪਏ ਹਾਂ, ਕਿਉਂਕਿ ਕਲਾਸਾਂ ਅਸੀਂ ਆਪਰੇਟ ਨਹੀਂ ਕਰ ਸਕਦੇ। ਜਦੋਂ ਗਵਰਨਮੈਂਟ ਦਾ ਦਿਲ ਕਰਦਾ ਹੈ ਉਹ ਬੰਦ ਕਰ ਦਿੰਦੇ ਆ, ਚਲਾ ਦਿੰਦੇ ਆ। ਜਿਹੜਾ ਲੋਕਾਂ ਦੇ ਵਿੱਚ ਡਰ ਬਣਿਆ ਹੋਇਆ ਉਹ ਵੱਖਰਾ ਆ। ਲੋਕ ਆਪਣੇ ਬੱਚੇ ਨਹੀਂ ਭੇਜਦੇ ਪਏ, ਬੱਚਿਆਂ ਨੂੰ ਹਟਾਈ ਜਾਂਦੇ ਆ ਕਿ ਜੀ ਵਾਇਰਸ ਆ ਗਿਆ ਦੁਬਾਰਾ, ਫਿਰ ਆਹ ਹੋ ਗਿਆ, ਰਾਈਟ। ਸੋ ਗਵਰਨਮੈਂਟ ਨੂੰ ਕੋਈ ਵੀ ਪ੍ਰੋਪਰ ਪਲੈਨਿੰਗ ਨਾਲ ਆਉਣਾ ਚਾਹੀਦਾ ਆ, ਰੈਦਰ ਦੈਨ ਕਿ ਬੰਦ ਕਰ ਦੇਣ ਸਾਰਾ ਕੁਛ ਵਿਦਾਊਟ ਲਾਈਕ ਨੋਟੀਫਾਈਂਗ 2 weeks or 1 week before। Prevention ਚਾਹੀਦੀ ਆ, ਨਾ ਕਿ ਬੰਦ ਕਰਨਾ ਚਾਹੀਦਾ ਸਾਰਾ ਕੁਝ। Without any communication whatsoever to small businesses, no heads up whatsoever. Of course, the extension was confirmed in today's briefing. The insult to injury is that in today's briefing there is no mention whatsoever of expanding financial support and or accelerating support so that small businesses that are hanging by a thread can get the support that they actually